सिर्फ सोसाइटी में गंदगी फैलाने वालों को साफ करना है, तो लिहाजा इस वीडियो को अपने दिल के फेफड़ों पे मत लेना। ज्यादा तबीयत खराब हो तो किसी अच्छे डॉक्टर के पास जाकर अपना इलाज करवा लेना। टोपी आवली वीडियो बस मेरी तेरे ते आवली लास्ट है, इस तो बाद कंट्रोवर्सी खत्म है। आहो जिन्ने को व्यू चाहिए ही तुहानू कंट्रोवर्सी करके वो मिल गया, तो हुण फिर मतलब तुसी एक हो गए हो, तो उस तो बाद जो तुसी फिर व्यू घट जाने तो फिर मतलब तुसी फिर लड़ पैना वा। साले लोगों को फुद्दू बनाया वा। खबर ही लगी मैं चलो चौल खाने आई सी करके पता नहीं की हो गया, शीशा नाले भाफ जी बड़ी जम गई है। हाँ भाई आई तो बहुत ही ज्यादा ना आ शीशे भाफ बड़ी जम गई आ कित वेखो कि संदीप लीक तो नहीं होगी। सत्या स्वागत ढाए दिन ब्लॉग के सुनाओ ठीक ठाक सारे जने। हाँ जी हाँ जी भाजी ठीक ठाक। जो मैं ना यूट्यूब चैनल खोलता एक ना फुद्दू जहाँ मेरे ना सामने आ जाता उदो मेरी तबीयत थोड़ी जी खराब हो जाती है। वह ना है दीप मठारू टट्टे फ्राई करवा ला रुको। डैडी बड़ा चला के वेला लफावा दिता है ना कंजूस ना डैडी। डैडी बस तोरियां कद्दू देन जोगा बस। ਕੀ ਕਹਿੰਦੇ ਆ ਤੋਰੀਆਂ ਕੱਦੂ ਦੇਣ ਜੋਗਾ ਉਹ ਬੜਾ ਕੁਝ ਦੇਣ ਜੋਗਾ ਤੂੰ ਲੈਣ ਵਾਲਾ ਬਣ ਸਾਲਿਆ ਪਿਓ ਆ ਤੇਰਾ। ਜੀ ਮੈਂ ਹੁਣ ਜਾ ਰਿਹਾ ਵਾਂ ਸੰਦੀਪ ਨੂੰ ਲੈਣ ਵਾਸਤੇ, ਉਹਨਾਂ ਨੂੰ ਇੱਕ ਦੋ ਦਿਨ ਹੋ ਗਏ ਨੇ ਗਿਆ ਨੂੰ। ਆਓ ਉਹਨਾਂ ਨੂੰ ਗਏ ਹੋ ਗਏ ਅੰਮ੍ਰਿਤਸਰ ਤੇ ਵਲੌਗ ਨਹੀਂ ਬਣਦੇ ਫਿਰ, ਤੇ ਮੈਂ ਕਾ ਸੋਚਿਆ ਆਪਣੇ ਯੂਟਿਊਬ ਦੇ ਜਿਹੜੇ ਵੇਖਣ ਵਾਲੇ ਮੇਰੇ ਵਿਊਵਰ ਉਹ ਗਾਲਾਂ ਕੱਢਦੇ ਕਮੈਂਟਾਂ ਜੇ ਸੰਦੀਪ ਕਿੱਧਰ ਗਈ, ਆਪਾਂ ਵੇਖਣਾ ਤੇ ਵੱਡੇ ਵੱਡੇ ਉਹ ਵੱਡੇ ਵੱਡੇ ਮਤਲਬ ਕੰਮ ਜਿਹੜੇ ਕਰਦੀ ਹੈ ਸਾਰੇ ਉਹ ਵੇਖਣੇ ਨੇ, ਤੇ ਉਹ ਫਿਰ ਮੈਨੂੰ ਲੋਕਾਂ ਨੇ ਗਾਲਾਂ ਕੱਢਦੇ, ਫਿਰ ਮੈਂ ਕਿਹਾ ਸੰਦੀਪ ਨੂੰ ਲੈ ਹੀ ਆਵਾਂ ਉਹ ਵਿਖਾ ਦੇ ਭਰਾਵਾ ਲੋਕਾਂ ਆਪਣਾ ਕਾਦੀ ਪੁੜੀ ਬੰਨਤੀ ਅੱਗੇ ਅੱਗੇ ਹਨ ਲੋਕੀ ਪਹਿਲਾਂ ਲਵੇਟ ਜਾਂਦੇ ਆ ਵੇਖ ਲੈ ਭਰਾ ਟੋਪਸਾ ਇਹ ਸਾਰੀ ਅਸੀਂ ਗੰਡਾ ਮਾਰੀਆਂ ਆ ਹੈਗਾ ਆ ਸੁੱਚਾ ਮੋਤੀ ਉੱਤੇ ਲੱਗਾ ਠੀਕ ਹੈ ਭੈਣ ਚੁੱਦਾ ਤੈਨੂੰ ਕਿੰਨੇ ਕਹਿ ਗਿਆ ਕਾਲੀ ਜੀ ਪੁੜੀ ਵਿਖਾ ਫਿਰ ਤੂੰ ਵਿਖਾ ਲਈ ਹੈ ਤੇ ਫਿਰ ਤੂੰ ਲੋਕਾਂ ਦੇ ਦੌਮਤਾਂ ਲਾਉਣ ਡਿਆ ਫਿਰ ਲੋਕੀਆਂ ਨੂੰ ਜੀ ਨਹੀਂ ਦਿੰਦੇ ਹੁਣ ਤੂੰ ਆਪ ਹੀ ਵਿਖਾਈ ਹੈ ਤੇ ਫਿਰ ਆਪ ਹੀ ਫਿਰ ਵਿੱਚੋਂ ਖੋਲ ਖੋਲ ਕੇ ਟਾਪਸ ਵਿਖਾਉਣ ਡਿਆ ਵਾ ਕਾਲੀ ਪੁੜੀ ਕਾਲੀ ਪੁੜੀ ਸਾਨੂੰ ਪਤਾ ਤੂੰ ਸਲਫਾ ਜੀ ਨਕਲੀ ਖਾਦੀ ਕਾਲੀ ਪੁੜੀ ਚ ਕੀ ਖਾਣਾ ਆਇਆ ਸੁੱਚਾ ਮੋਤੀ ਉੱਤੇ ਲੱਗਾ ਠੀਕ ਹੈ ਜੀ ਆ ਵੇਖੋ ਇਦਾਂ ਕਰ ਆ ਸੁੱਚਾ ਮੋਤੀ ਨਾਲ ਪੈਂਟ ਖੋਲ ਤੇ ਇਹਨੂੰ ਪਿੱਛੇ ਲਾ ਲਾ ਆਪਣੇ। ਹਾਂਜੀ ਤੁਸੀਂ ਸਾਰੇ ਜਾਣੇ ਨੇ ਗੋਪੀ ਦਾ ਵਲੌਗ ਤੇ ਦੇਖ ਹੀ ਲਿਆ ਹੋਊਗਾ। ਹਾਂ ਅਸੀਂ ਵੇਖ ਲਿਆ ਵਲੌਗ ਗੋਪੀ ਦਾ, ਉਹਨੇ ਚੰਗੀ ਤੇਰੀ ਮਾਂ ਭੈਣੇ ਇੱਕ ਕੀਤੀ ਉਹ ਵਲੌਗ ਦੇ ਵਿੱਚ। ਹਾਂ ਭਾਪੀ ਜੀ ਨੇ ਵੀ ਚੰਗੀ ਸਲਫਾਜ ਕਰਾਈ ਹੈ ਉਹਦੇ ਵਿੱਚ ਦੋ ਚਾਰ ਗੱਲਾਂ। ਮੈਂ ਨਹੀਂ ਵਲੌਗ ਦੇਖਿਆ, ਮੈਨੂੰ ਬਸ ਆਉਂਦਾ ਕਿਸੇ ਦਿਨ ਕਿਸੇ ਦਾ ਫੋਨ ਆ ਜਾਂਦਾ ਵੀ ਫਲਾਣੀ ਫਲਾਣੀ ਗੱਲ ਹੋਈ ਆ, ਮੈਂ ਨਾ ਹੀ ਕਦੀ ਉਹਦੀ ਰੀਲ ਵੇਖੀ ਤੇ ਨਾ ਹੀ ਕਦੀ ਉਹਦਾ ਮੈਂ ਵਲੌਗ ਵੇਖਿਆ। ਮੈਂ ਨਹੀਂ ਵੇਖਦਾ ਕਿਉਂਕਿ ਦਿਮਾਗ 'ਤੇ ਨੈਗੇਟਿਵਿਟੀ ਪੈਦਾ ਹੁੰਦੀ। ਮੈਂ ਅੱਗੇ ਵੀ ਤੁਹਾਨੂੰ ਕਿਹਾ ਵਾ ਨਾ ਸਾਲਿਆ ਮੋਠੂ ਆ, ਜਦੋਂ ਲੋਕੀ ਤੈਨੂੰ ਫੋਨ ਕਰਦੇ ਆ ਉਦੋਂ ਨਹੀਂ ਤੇਰੇ ਨੈਗੇਟਿਵਿਟੀ ਪੈਦਾ ਹੁੰਦੀ ਕਿ ਉਹ ਤੇਰੇ ਬਾਰੇ ਆਹ ਕਹਿਣ ਡਿਆ ਉਹ ਤੇਰੇ ਬਾਰੇ ਆਹ ਕਹਿਣ ਡਿਆ। ਸਾਲਾ ਘੂਸਾ ਤੂੰ ਹੀ ਤਾਲਿਓ, ਦੋਵੇਂ ਬੜੀਆਂ ਦੀਆਂ ਰੀਲਾਂ ਵੇਂਦੇ ਹੋ ਇਕੱਠੇ ਜੁੜ ਜੁੜ ਕੇ ਗੋਪੀ ਦੀਆਂ। ਗੋਪੀ ਦੀ ਘਰ ਦੀ ਕੀ ਕਹਿੰਦੀ ਹੈ ਤੁਹਾਨੂੰ ਵਲੌਗਾਂ ਤੋਂ ਹੀ ਪਤਾ ਲੱਗਾ, ਐਵੇਂ ਝੂਠ ਬੋਲਦਾ ਤੇ ਮੈਨੂੰ ਪਤਾ ਲੱਗਾ ਕੀ ਕੀ ਕਹਿੰਦੇ ਨੇ। ਨਾ ਮੈਂ ਕਦੀ ਆਪਣਾ ਕਦੀ ਰੋਸਟ ਵੇਖਿਆ ਉਹ ਨੈਗੇਟਿਵਿਟੀ ਪੈਦਾ ਹੁੰਦੀ ਲੋਕ। ਆਹੋ ਤੂੰ ਕਿਉਂ ਆਪਣੇ ਰੋਸਟ ਵੇਖਣੇ ਆ, ਤੈਨੂੰ ਪਤਾ ਹੈ ਕਿ ਰੋਸਟਾਂ ਵਿੱਚ ਮੇਰੀ ਮਾਂ ਭੈਣ ਇੱਕ ਕੀਤੀ ਹੁੰਦੀ, ਉਹਨਾਂ ਨੇ ਮੈਨੂੰ ਮੇਰੀਆਂ ਸਾਰੀਆਂ ਗਲਤੀਆਂ ਕੱਢੀਆਂ ਹੁੰਦੀਆਂ, ਕਿੱਥੇ ਤੂੰ ਗਲਤਾਂ ਕਿੱਥੇ ਨਹੀਂ। ਤੂੰ ਕਿਉਂ ਆਪਣੇ ਰੋਸਟ ਵੇਖਣੇ, ਵੇਹਦਾ ਤਾਂ ਤੂੰ ਹੋਏਗਾ ਹੀ, ਇਹ ਨਹੀਂ ਗੱਲ ਕਿ ਨਹੀਂ ਵੇਂਦਾ, ਤੂੰ ਸਾਰਾ ਹੀ ਚੀਜ਼ਾਂ ਵੇਹਨਾ ਵਾ, ਤੈਨੂੰ ਪਤਾ ਹੈ ਵਿਊ ਕਿੱਦਾਂ ਆਉਣੇ ਆ, ਕਿੱਦਾਂ ਦਾ ਵਿਊ ਲਿਆਉਣੇ ਆ, ਸਭ ਪਤਾ ਤੈਨੂੰ। ਤੂੰ ਸਾਰਾ ਫੁੱਦੂ ਨਾ ਬਣਾ, ਤੂੰ ਹੈ ਹੀ ਫੁੱਦੂ ਹੈ। ਗੱਲ ਇਹ ਆ, ਇਹ ਗੱਲ ਕਹੀ ਗਈ ਆ ਮਤਲਬ ਗੋਪੀ ਦੀ ਵਾਈਫ ਵੱਲੋਂ ਠੀਕ ਆ। ਮੈਂ ਗੱਲ ਕਰਨੀ ਮਤਲਬ ਤਰੀਕੇ ਦੇ ਨਾਲ ਥੋੜੀ ਜਿਹੀ, ਮੈਂ ਇਹ ਨਹੀਂ ਵੱਧ ਚੜ ਕੇ ਨਹੀਂ ਕਹਿੰਦਾ ਗੁੱਸੇ ਵਿੱਚ ਜਾਂ ਕਿੱਦਾਂ ਆ, ਵੀ ਮੈਂ ਸਿੰਪਲ ਤਰੀਕੇ ਨਾਲ ਬਸ ਗੱਲ ਕਰਨੀ। ਤੂੰ ਵੱਧ ਚੜ ਕੇ ਇਸ ਕਰਕੇ ਨਹੀਂ ਬੋਲ ਸਕਦਾ, ਤੈਨੂੰ ਜੁੱਤੀਆਂ ਦਾ ਬਹੁਤ ਡਰ ਆ, ਤੇ ਦੂਜੀ ਗੱਲ ਕਿ ਗੋਪੀ ਨੂੰ ਤੇਰੀ ਹਰ ਇੱਕ ਗੱਲ ਦਾ ਪਤਾ ਆ, ਜਦੋਂ ਤੈਨੂੰ ਪਤਾ ਹੈ ਕਿ ਉਹ ਜੇ ਤੂੰ ਹੋਰ ਕੁਝ ਬੋਲਿਆ ਤੇ ਗੋਪੀ ਨੇ ਤੇਰੀਆਂ ਸਾਰੀਆਂ ਗੱਲਾਂ ਵਲੌਗ ਦੇ ਵਿੱਚ ਖੋਲ ਦੇਣੀਆਂ, ਇਸੇ ਕਾਰਨ ਤੂੰ ਡਰਿਆ ਪਿਆ। ਮੈਂ ਰਹੀ ਹੈ ਲਾਸਟ ਵੀਡੀਓ ਮਤਲਬ ਗੋਪੀ ਹੁਣ ਦੇ ਨਾਲ ਜਿਹੜੀ ਮੇਰੀ ਕੰਟਰੋਵਰਸੀ ਚੱਲ ਰਹੀ ਸੀਗੀ ਉਹ ਮਤਲਬ ਆਪਣੀ ਕਲੀਅਰ ਹੋ ਚੁੱਕੀ ਆ, ਪਰ ਮੈਂ ਇੱਕ ਗੱਲ ਕਰਨੀ ਚਾਹੁੰਦਾ ਆ। ਹਾਂਜੀ ਬੱਕੋ ਇੰਨੇ ਚਿਰ ਦੇ ਬੱਕ ਰਹੇ ਹੋ, ਪਤਾ ਸਾਨੂੰ ਲਾਸਟ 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 ਭੌਂਕੋ ਕੀ ਭੌਂਕਣਾ ਚਾਹੁੰਦੇ ਹੋ। ਉਹਦੇ ਵਿੱਚ ਕਹੀ ਗਈ ਹੈ ਮੈਂ ਆਪਣੀ ਫੈਮਿਲੀ ਪ੍ਰਤੀ ਗੱਲ ਨਹੀਂ ਸੁਣ ਸਕਦੀ। ਪਹਿਲੀ ਗੱਲ ਤਾਂ ਇਹ ਆ ਮੈਂ ਫੈਮਿਲੀ ਦੀ ਗੱਲ ਹੀ ਨਹੀਂ ਕੀਤੀ,
अपनी ते मेरी ते मेरे भरा दी गल चल रही है गुप्त। ਇਹ ਗੱਲ ਤੂੰ ਸਹੀ ਕਹੀ ਆ। ਹਾਂ ਵੀ ਤੇਰੀ ਤੇ ਗੋਪੀ ਦੀ ਗੱਲ ਚੱਲ ਰਹੀ ਹੈ, ਪਰ ਤੂੰ ਉਹਦੇ ਘਰ ਬਾਰੇ ਘਰਦਿਆਂ ਬਾਰੇ ਕੋਈ ਗੱਲ ਨਹੀਂ ਕੀਤੀ, ਪਰ ਉਹਨੇ ਤੁਹਾਡੀ ਮਾਂ ਭੈਣ ਇੱਕ ਕਰਦੀ ਹੈ। ਤੇ ਕੀ ਕਿਹਾ ਸੀ ਭਾਬੀ ਜੀ ਨੇ, ਅੱਜ ਮੰਮੀ ਡੈਡੀ ਚ ਰੀਲਾਂ ਬਣਾਈਏ। ਕਹਿੰਦੇ ਨੇ ਵੀ ਜੇ ਦੋ ਭਰਾ ਲੜਦੇ ਹੋਣ ਜਾਂ ਕੋਈ ਗੱਲਬਾਤ ਹੁੰਦੀ ਹੋਵੇ ਵੀ ਤੀਜੇ ਬੰਦੇ ਨੂੰ ਵਿੱਚ ਨਹੀਂ ਆਉਣਾ ਚਾਹੀਦਾ। ਉਹ ਤੁਹਾਡੇ ਵਿੱਚ ਭਰਾ ਬੰਦਾ ਨਹੀਂ ਆਇਆ, ਤੀਜਾ ਤੀਜੀ ਜਨਾਨੀ ਆ, ਉਹਨੂੰ ਤੁਹਾਡੇ ਵਾਲਾ ਸਨਮਾਨ ਨਹੀਂ ਲੱਗਾ। ਠੀਕ ਆ, ਉਹ ਜਨਾਨੀ ਆ, ਠੀਕ ਆ। ਇੱਥੇ ਗੋਪੀ ਨੂੰ ਫੋਨ ਕਰਕੇ ਪੁੱਛ ਲਾ, ਹਾਂ ਵੀ ਬੰਦਾ ਹੈ ਕਿ ਜਨਾਨੀ ਆ। ਨਾਲੇ ਦੂਜੀ ਗੱਲ ਇਹ ਆ, ਤੁਸੀਂ ਇਹ ਗੱਲ ਕਹੀ ਆ ਵੀ ਗੋਪੀ ਜਦੋਂ ਕੁਵਾਰਾ ਸੀ ਉਹਦੀ ਬੇਇੱਜ਼ਤੀ ਬੜੀ ਕਰਦੇ ਸੀ, ਜੇ ਗੋਪੀ ਨੂੰ ਬੇਇੱਜ਼ਤੀ ਲੱਗਦੀ ਤਾਂ ਗੋਪੀ ਮੈਨੂੰ ਕਹਿ ਦਿੰਦਾ ਵੀ ਤੁਸੀਂ ਸਾਡੀ ਨਾ ਕਰੋ। ਹਾਂ, ਗੋਪੀ ਉਦੋਂ ਨਹੀਂ ਨਾ ਬੋਲ ਸਕਦਾ, ਗੋਪੀ ਨੇ ਫਿਰ ਫੇਮਸ ਹੋਣਾ ਸੀ ਤੇਰੇ ਵਲੋਗਾਂ 'ਚ ਆ ਕੇ, ਅਤੇ ਫਿਰ ਆਪਣੇ ਫੋਲੋਵਰ ਵਧਾਉਣੇ ਸੀ ਉਹਨੇ ਇੰਸਟਾਗ੍ਰਾਮ ਦੇ, ਤੇ ਉਹ ਨਹੀਂ ਬੋਲ ਸਕਦਾ। ਉਹ ਵੀ ਬੜਾ ਰਾਮਦਾ ਆ, ਤੂੰ ਕਿਤੇ ਉਹਨੂੰ ਐਵੇਂ ਨਾ ਸਮਝ। ਠੀਕ, ਮੇਰੀ ਨਾ ਕਰੋ ਬੇਇੱਜ਼ਤੀ। ਗੋਪੀ ਤੇ ਖੁਦ ਸਾਡੇ ਨਾਲ ਹੱਸਦਾ ਸੀ, ਗੋਪੀ ਤੇ ਖੁਦ ਸਾਡੇ ਨਾਲ ਘੁਲ ਮਿਲ ਕੇ ਰਹਿੰਦਾ ਰਿਹਾ। ਤੁਹਾਨੂੰ ਤੇ ਇਸ ਗੱਲ ਦਾ ਭਾਬੀ ਤੁਹਾਨੂੰ ਪਤਾ ਨਹੀਂ ਹੈਗਾ ਇਸ ਗੱਲ ਦਾ ਵੀ ਗੋਪੀ ਨਾਲ ਮੇਰਾ ਕੀ ਪਿਆਰ ਸੀ ਤੇ ਪਹਿਲਾਂ ਕਿੱਦਾਂ ਰਹਿੰਦਾ ਰਿਹਾ ਮੇਰੇ ਨਾਲ। ਇਹਨੇ ਭਾਬੀ ਜੀ ਤੁਹਾਨੂੰ ਨਹੀਂ ਦੱਸਣਾ ਇਹ ਗੋਪੀ ਨਾਲ ਕਿੱਦਾਂ ਰਹਿੰਦਾ ਰਿਹਾ। ਇਹਦੇ ਰਿਲੇਸ਼ਨ ਬਹੁਤ ਸਟਰੋਂਗ ਸੀਗੇ ਗੋਪੀ ਨਾਲ, ਇਹ ਗੋਪੀ ਨਾਲ ਉੱਦਾਂ ਰਹਿੰਦਾ ਹੁਣ ਜਿੱਦਾਂ ਇਹ ਸੰਦੀਪ ਨਾਲ ਰਹਿੰਦਾ ਆ। ਇਹ ਬਹੁਤ ਮਤਲਬ ਫਿਜੀਕਲ ਰਿਲੇਸ਼ਨ ਸੀਗੇ ਇਹਨਾਂ ਦੇ, ਮਤਲਬ ਆਪਸ 'ਚ ਅਟੈਚ ਸੀਗੇ, ਇੱਦਾਂ ਰਹਿੰਦੇ ਰਹੇ ਹੁਣ। ਇਹਨੇ ਤੁਹਾਨੂੰ ਨਹੀਂ ਦੱਸਣਾ ਇਹ ਗੋਪੀ ਨਾਲ ਕਿੱਦਾਂ ਰਹਿੰਦਾ ਰਿਹਾ। ਜੇ ਮੈਂ ਹਨਾ ਗੋਪੀ ਨਾਲ ਇੰਨਾ ਮੋਹ ਪਿਆਰ ਕਰਦਾ ਤੇ ਜੀ ਅੱਜ ਉਹ ਮਤਲਬ ਭਾਬੀ ਉਹਦੀ ਨੇ ਮੇਰੀ ਵਾਈਫ ਨੇ ਮੰਨ ਲਾ ਜੇ ਪਿਛਲੇ ਵਲੌਗਾਂ ਦੇ ਵਿੱਚ ਜਾਂ ਜਦੋਂ ਕੁਵਾਰਾ ਸੀ ਜੇ ਮਜ਼ਾਕ ਕਰਦੇ ਸੀਗੇ ਤੇ ਕੀ ਗੱਲ, ਉਹ ਕੋਈ ਗੁਨਾਹ ਹੋ ਗਿਆ? ਹਾਂਜੀ, ਇਹ ਪ੍ਰਚਾਈਜ਼ ਕੀ ਗੱਲ, ਗੁਨਾਹ ਹੋ ਗਿਆ ਔਰ ਕੋ? ਹਾਂ ਵੀ ਉਹ ਗੋਪੀ ਨਹੀਂ ਮਜ਼ਾਕ ਕਰਦਾ, ਕੀ ਗੱਲ, ਉਹਦੀ ਜਨਾਨੀ ਕੋਈ ਗੁਨਾਹ ਹੋ ਗਿਆ ਉਹਨੂੰ ਮਜ਼ਾਕ ਕਰਦਾ? ਗੋਪੀ ਵੀ ਤਾਂ ਉਹਦੇ ਫਿਰ ਵੱਡੇ ਵੱਡੇ ਵੇਖਦਾ ਸੀ ਕਿ ਗੋਪੀ ਵੀ ਉਹਦੇ ਵੱਡੇ ਵੱਡੇ ਵੇਖਦਾ ਸੀ ਕੀ ਹੋ ਗਿਆ, ਮਜ਼ਾਕ ਕਰ ਲਿਆ ਤੇ ਗੋਪੀ ਖੁਦ ਆਪ ਸਗੋਂ ਗੋਪੀ ਵੀ ਕਰ ਲੈਂਦਾ ਹੁੰਦਾ ਸੀ ਭਾਬੀ ਜੀ ਆਪਣੀ, ਮਤਲਬ ਭਾਬੀ ਆਪਣੀ ਦੇ ਨਾਲ ਮਜ਼ਾਕ ਕਰ ਲੈਂਦਾ ਰਿਹਾ। ਠੀਕ ਆ, ਅਸੀਂ ਮੈਂ ਤਾਂ ਕਦੀ ਗੁੱਸਾ ਨਹੀਂ ਕੀਤਾ ਵੀ ਹਾਂ ਗੋਪੀ ਤੂੰ ਕਿਉਂ ਭਾਈ ਮਜ਼ਾਕ ਕੀਤਾ ਮੇਰੀ ਘਰਦੀ ਨੂੰ ਜਾਂ ਕਿੱਦਾਂ ਆ। ਗੋਪੀ ਜਦੋਂ ਮਜ਼ਾਕ ਕਰਦਾ ਸੀ ਭਾਬੀ ਜੀ ਨੂੰ ਚੁੰਡੀਆਂ ਵੱਢਦਾ ਸੀ ਉਹ ਠੀਕ ਹੀ, ਹੁਣ ਭਾਬੀ ਜੀ ਨੇ ਮਜ਼ਾਕ ਕਰਤਾ ਤੇ ਗੋਪੀ ਦੀ ਘਰਦੀ ਨੂੰ ਗੁੱਸਾ ਚੜ ਗਿਆ, ਇਹ ਗੱਲ ਗਲਤ ਆ ਭਾਬੀ ਜੀ। ਫਿਰ ਗੋਪੀ ਮਜ਼ਾਕ ਕਰਦਾ ਰਿਹਾ, ਭਾਬੀ ਜੀ ਨੂੰ ਚੁੰਡੀਆਂ ਵੱਢਦਾ ਰਿਹਾ, ਫਿਰ ਦੀਪ ਭਾਬੀ ਨੂੰ, ਫਿਰ ਦੀਪ ਠਾਰੂ ਜੀ ਨੂੰ ਵੀ ਕੋਈ ਗੱਲ ਨਹੀਂ, ਭਾਬੀ ਜੀ ਨੂੰ ਗੱਲ ਨਹੀਂ, ਫਿਰ ਭਾਬੀ ਤੁਹਾਨੂੰ ਕਾਹਦੀ ਗੱਲ ਆ, ਕਰਨ ਦਿਓ ਉਹਨਾਂ ਨੂੰ, ਇਹ ਤਾਂ ਹੈ ਘੂਸੇ ਨੂੰ। ਜਿੱਥੇ ਗੋਪੀ ਖੜਿਆ ਉੱਥੇ ਮੇਰੇ ਨਾਲ ਕੋਈ ਨਹੀਂ ਖੜਿਆ ਸੀਗਾ, ਮੈਂ ਉਹ ਵੀ ਨਹੀਂ ਚੇਤਾ ਭੁੱਲਦਾ ਵੀ ਜਦੋਂ ਮੈਂ ਹੋਸਪਿਟਲ ਨਹੀਂ ਗੋਪੀ ਮੇਰੇ ਵਾਸਤੇ ਰੋਟੀ ਲੈ ਕੇ ਆਉਂਦਾ ਰਿਹਾ, ਮੈਂ ਉਹ ਚੀਜ਼ਾਂ ਭੁੱਲਦਾ ਨਹੀਂ ਆ, ਸਾਰੀਆਂ ਯਾਦ ਆ ਮੈਨੂੰ ਜਿੱਥੇ। ਚੱਲ ਇਹ ਮੰਨਿਆ ਕਿ ਗੋਪੀ ਤੇਰੇ ਨਾਲ ਹਰ ਜਗ੍ਹਾ ਖੜਿਆ, ਪਰ ਹੋਸਪਿਟਲ ਕੀ ਲੈਣ ਗਿਆ ਤੂੰ? ਅੱਛਾ ਅੱਛਾ, ਕੋਲਡ ਡਰਿੰਕ ਪੀ ਲਈ ਸੀ? ਓਹੋ ਭਾਬੀ ਜੀ ਗੱਲ ਇਹ ਆ, ਜੇ ਮੰਨ ਲਓ ਤੁਹਾਨੂੰ ਥੰਬਨੇਲ ਦੀ ਗੱਲ ਮੇਨ ਹੁੰਦੀ ਰਹੀ ਹੈ ਵੀ ਜੇ ਥੰਬਨੇਲ ਤੁਹਾਨੂੰ ਗਲਤ ਲੱਗਦਾ ਸੀਗਾ ਵੀ ਹਾਂ ਜੁੱਤੀ ਲਾ ਦਿੱਤੀ ਗਈ ਹੈ ਉਹਦੇ ਉੱਤੇ, ਹਨਾ ਜੁੱਤੀ ਕਿੰਨੇ ਲਾਈ? ਮੈਂ ਲਾਈ, ਮੈਨੂੰ ਸੰਦੀਪ। ਇੱਥੇ ਕਹਿਣ ਦਾ ਮਤਲਬ ਆ ਕਿ ਗੋਪੀ ਇਕੱਲਾ ਜੁੱਤੀਆਂ ਦਾ ਹੱਕਦਾਰ ਨਹੀਂ, ਜੁੱਤੀਆਂ ਦਾ ਹੱਕਦਾਰ ਮੈਂ ਵੀ ਹਾਂ, ਮੈਂ ਵੀ ਜੁੱਤੀਆਂ ਦਾ ਕੱਚਾ ਵਾਂ, ਤੇ ਸਾਨੂੰ ਦੋਵਾਂ ਨੂੰ ਜੁੱਤੀਆਂ ਫਿਰ ਉਹ ਰੱਜ ਕੇ ਅਸੀਂ ਫੁੱਦੂ ਬਣਾਉਂਦੇ ਹਾਂ ਲੋਕਾਂ ਨੂੰ, ਅਤੇ ਕੋਂਟਰੋਵਰਸੀ ਕਰ ਕਰਕੇ, ਕਦੀ ਉਹ ਇਹਨੂੰ ਕੁਛ ਕਹਿ ਲੈਂਦਾ, ਕਦੀ ਉਹਦੀ ਘਰ ਦੀ ਫੋਨ ਚੱਕ ਕੇ ਬੋਲ ਲੈਂਦੀ ਹੈ ਕਿ ਹਾਂ ਵੀ ਜਨਤਾ ਫੁੱਦੂ ਆ ਤੁਹਾਡੀਆਂ ਗੱਲਾਂ ਸੁਣਨੋ। ਸਾਲੇ ਮੇਰੇ ਜਦੋਂ ਵੇਖੋ ਚੁੱਕੇ ਮੂੰਹ, ਗੋਪੀ ਆਰਟ ਲਈ ਲਾਸਟ ਵੀਡੀਓ ਤਾਂ ਕੀ ਵਿਖਾਈ ਲਾਸਟ ਵੀਡੀਓ 'ਚ, ਬਸ ਤਾਂ ਫੋਨ ਕਰਕੇ ਦੱਸ ਦਿੰਦਾ ਉਹਨਾਂ ਨੂੰ, ਸਾਲਾ ਤੇ ਮੁੱਠ ਮਾਰੂ। ਸੋ ਇਹੋ, ਇਹ ਵੀਡੀਓ ਤੁਹਾਨੂੰ ਵਧੀਆ ਲੱਗੇ ਲਾਈਕ ਸ਼ੇਅਰ ਕਮੈਂਟ ਕਰਿਓ, ਬਾਏ।